हेलो, हाँ जी, सत श्री अकाल सारिआं नूं। की हाल है? होप तुसीं सारे ठीक होंगे। वेलकम टू माय यूट्यूब चैनल। तो चलो अज आप अपना क्विज़ कर रहे हैं 100। अज अपनी सेंचुरी कंप्लीट हो जानी है। चैप्टर दूसरा ही है सेनाले दी पैरी कोलो। तो अज आप क्विज़ नंबर 100 करन लगे हैं, ठीक है। तो हुण देखो, तुसीं पिक देखो, पहला देखो, ध्यान ना देखियो। इसका जो सज्जा हाथ आ सीधी लाइन है ना, मतलब दो सड़क है, ठीक है। पहला तुसी ये देखनी है, दो सड़क है। सज्जे हाथ वाली सड़क सीधी जा रही है, बट तुसी खब्बे हाथ वाल देखो, सड़क सीधी होके थोड़ी तंग हो चुकी है, ठीक है। सनिस्तरा वाली जिहड़ी खब्बे हाथ वाली सड़क है, ये तंग हो चुकी है। तंग क्यों हो चुकी है? कातों हुंदा इदा, जां तां कोई सड़क ते काम चलदा होएगा, जां कोई प्रॉब्लम आ गई होएगी, ठीक है। तां इदा दे सिनाले तुहानूं देखण नूं मिलणगे, ठीक है। हुण इह जिहड़ा सिनाले सानूं कह रिहा कि जिहड़ा सनिस्तरा वाला पासा आ उह तंग हो चुका है, ठीक है। बाकी आपां दमांदिया च पढ़दे हां की कह रहे आ। इल सिनाले रफी गुरातो पैनूं चा रस्त्रिंजी मैं तो तैला करे जाता, सिनाले सूचना दे रहा है कि रस्त्रिंजी मैं तो तंग हो चुका करे जाता वेरो, क्योंकि ये तंग हो चुका है, ठीक है ना। दो सड़क सी, एक तो सीधी जा रही है, लेकिन दूसरी जिहड़ी सनिस्तरा वाला पासा वो तंग हो चुका वेरो। दूसरा दमांदा, इल सिनाले रफी गुरातो पैनून चा स्त्रैतो या सोला तो सिनिस्त्रो तैला करे जाता, सिनाले सूचना दे रहा है कि स्त्रैतो तंग हो चुका है लातो पासा साइड सिनिस्तरा खब्बे वाली साइड जिहड़ी करे जाते दी आ उह तंग हो चुकी है वीरो। तीसरा नंबर देखो, इस नाले रफी गुरातो पैनू चा रस्त्रिंजी मैं तो पैरी क्लोज सोला सिनिस्त्रो दैला करे जाता, सेम जो दूसरा नंबर वही तीसरा नंबर कहिंदे कि इस नाले सूचना दे रहा है कि रस्त्रिंजी मैं तो तंग हो चुका है पैरी क्लोजो सोला सिनिस्तरा जिहड़ा खब्बा पासा है करे जाते दा खतरे वाला उह तंग हो चुका वीरो। चौथा दमांदा, इस नाले रफी गुरातो पैनू चा स्त्रैतो ये कौन प्रोबाबिले डिफिकोल्टा दी इनक्रोचो कौन वीकोली प्रोवेनेंटी दल सेंसो पोस्टो, सिनाले सूचना दे रहा है कि स्त्रैतो ये तंग हो चुका है, मतलब कि अपना जोड़ा खब्बा हाथ से तंग हो चुका है। डिफिकोल्टा डिफिकल्टी आ सकती है, कहिंदी हो सकता डिफिकल्टी मुश्किल आ सकती इनक्रोची चौराहे ते गड्डियां नूं जिहड़ियां आ रही सेंसो पोस्टो जिहड़ियां सामने तो आ रही गड्डियां उन्हां नूं औख मुश्किल हो सकती है वेरू, ठीक है। क्योंकि देखो सड़क तंग हो चुकी है, गड्डियां दा दोपियो सेंसो आना जाना है, तो सामने वाली गड्डियां नूं मुश्किल आ सकती है वेरू। पंजवा नंबर, इस नाले रफी गुरातो इनकोने दी मुद्रा रेला विलोचिता आको रहा रस्तार सी, सिनाले हुक्म दे रहा कि अपनी स्पीड जिहड़ी आ मुद्रारे कर लो, घट कर लो वेरू, क्योंकि हो सकता तुहानूं रुकना भी पै सके, क्योंकि सड़क तंग हो चुकी है तुहानूं रुकना भी पै सकता, ठीक है वेरू। छेवा नंबर, इस नाले रफी गुरातो सिनाले दी पैरी कोलो दा सिनाले वेरू। सत्तवां मंदा, इल सिनाले रफी गुरातो फोंदो जालो पोस्तो प्रसंसा दी कंतिए रिस्तरा दाले रिद्यूस एला लारगैसा दैला करे जाता, सिनाले जो ये सिनाले होवे केंदे फोंदो जालो तुहानू पीले रंग दा एक उत्थे सिनाले तुहानू मिल सकदा पीले रंग दा उत्थे लगा हो सकदा है कंतिए रिस्तरा दाले मतलब जिथे काम चलदा उत्थे पीले रंग दी तुहानू पनैलो मिल सकदी आ, रिड्यूसे घट हो गया लारगैसा चौड़ाई करे जाता दी। तुहानू पहले कहा सी कि इह जिहड़े तुहानू फोटो तुहानू देखदी पई आ खब्बा पासा तंग हो चुका है, तां हुंदे इदां जां तो उत्थे कम चलदा पिया आ जां फिर उत्थे कुछ हो गया है ना, तां इदां दे हुसे नाले ला दिंदे आ। हुण सत्तवें च लिखिआ कि तुहानू उत्थे पीले रंग दी इक पनैलो मिल सकदी आ, उत्थे काम चलता पाया कंती रिस्तरा दाले, ठीक है। सड़क का कोई काम चलता हो सकता जिदे जिहड़ा रिड्यूस घट हो गया आ लारगैसा चौड़ाई करे जाता दी वीरो। अठवां नंबर, इस नाले रफी गुरातो सिनाले दी प्रेस्क्रिप्शन ने कहिंदे कि जिहड़ा इस नाले पाबंदी दा सिनाले फालसो। जिहड़ा अठवां नंबर आ ये पिछले क्विज़ विच भी आ रहा पैरी कोलो विच ही, मैं तुहानू दस रही हाँ पैरी कोलो विच जिथे प्रेस्क्रिप्शन ने आ गया तुसी फालसो कर दिओ। प्रेस्क्रिप्शन दा मतलब हुंदा पाबंदी दा सिनाले, ही फालसो इत्थे कोई पाबंदी नहीं लगी है पैरी कोलो वाले आ, ठीक है।
पिछले अपने काफ़ी दबांदियाँ विच आ रहा है कि सेनाले की प्रैसक्रिप्शन आ बट ये फॉल्स हुई है। ठीक है, फॉल्स हुई करना तुम पैरीकोलो जिते ही है गया। नौवां दबांदा है सेनाले रफी ग्रह तो पैनोनचा कॉन्फ्लुएंसा दा सिनिस्त्रा केंद्र कि सेनाले सूचना दे रहा है कि कॉन्फ्लुएंसा कॉन्फ्लुएंसा हों साइड तो एक सड़क जी निकल जानी केंद्र खब्बे पासे वह हुआ फालसो ये कॉन्फ्लुएंसा नहीं हैगी। कॉन्फ्लुएंसा आप नैक्सट अगले लैसन पढ़ा होंगे की है। ठीक है, बट ये कॉन्फ्लुएंसा नहीं है। ठीक है, याद रखियो। दसवां दबांदा है सेनाले रफी ग्रह तो पैनून चस्तरा दा कानूना सीरी की कूरवे केंद्र सेनाले सूचना दे रहा है कि सड़क है कानूना सीरी की जिथे लाइन वाइज कूरवे आ रहे मोड़ आ रहे हैं। फालसो यह कूरवे नहीं है। आप कूरवे पढ़े हुए कूरवे की चीज़ होंगी है। ठीक है, ग्यारहवां बंदा है सेनाले रफी ग्रह तो पैनून चा कवालका भी आ केंद्र कि सेनाले सूचना दे रहा है कि पुल है। फालसो बारहवां बंदा है सेनाले रफी ग्रह तो पैनून चा सुतो पसाजो पैदल नाले केंद्र सेनाले सूचना दे रहा है कि सुतो पसाजो पैदल नाले है पैदल वाले द्वारा। फालसो ठीक है, तेरहवां बंदा है सेनाले रफी ग्रह तो पैनून चा रस्त्रिंजी मैन तो सोलह दैस्तरा दला करे जाता। देखो पूरा दमांदा वेरो सी बट इतने लिखता दैस्तरा कि सज्जे वाला जिहड़ा सज्जे वाला करे जाता रे जो सज्जा पासा वह तंग आ। फालसो सज्जा नहीं खब्बे हाथ वाला तंग आ। ठीक है, सिनिस्तरा ना कि दैस्तरा। चौदवां दमांदा इसे नाले रफी ग्रह तो पैनून चाला प्रेजेंसा दी उन कुरदोलो आलतो पैर सैपरारे लै कोसीए कहते हैं कि जोड़ा सिनाले आ सूचना कह रहे कि जिहड़ा सेनाले आ सूचना दे रहा कि सेनाले सूचना दे रहा कि ला प्रसेंसा उत्थे एक मौजूद आ कुरदोलो आलतो आलतो मीनस कुछ उच्चा जो कोई ऐसी चीज़ जिहड़ी उत्थे मौजूद है जिहड़ी सपरारे जिहड़ी कोर्सियां नू अलग कर दी आ। फालसो इत्थे कुछ ये नहीं लिखा कि कोर्सी एक आ जां दो जैसे कोर्सियां दी कोई गल नहीं हुई। ठीक है, इत्थे गल हुंदी पई आ जिहड़ा सनिस्तरा वाला पासा वह तंग हो चुका। ठीक है, वास्ता होर इतने कोई गल नहीं हो रही। पंद्रवां दबांदा देखो इसे नाले रफी ग्रह तो पैनू चात्रा तो दिस्तरा दरोचिलो बोले कहते कि जिहड़ा सेनाले सूचना दे रहा कि जिहड़ी सड़क आ स्त्रोचोले बोले हों मतलब तिलकमी तिलकन भरी सड़क फालसो। ठीक है, इदा का कुछ नहीं हैगा, ये सिर्फ हैगा सनिस्तरा वाला पासा जिहड़ा तुहाडा तंग हो चुका वास्ता। ठीक है, होर ये कुछ नहीं है। तो नैक्सट हूँ सेम उ जो आप पिछे पढ़िया बट इतने की आ गया सज्जे वाला पासा हूँ तंग आ तो खब्बे वाला पासा सही है। ठीक है, हूँ इतने की कह रहा कि जिहड़ा तुहाडा दैस्तरा वाला आ पासा वो तंग हो चुका। ठीक है, अस्तरे तो या हो चुका है वह तंग आ हूँ दैस्तरा वाला पासा आ। चलो दमांदे सारे मेरे हिसाब न सेम ही होने बाकी आप पढ़ लैने। पहला दमांदा देखो इसे नाले रफी ग्रह तो पैनूचा उन्ना स्त्रैतो या सुला दैस्तरा दैला करे जाता। सेनाले सूचना दे रहा है कि तंग हो चुका है दैस्तरा सज्जा पासा करे जाता था वीरो। दूसरा दमांदा इसे नाले रफी ग्रह तो पैनूचा स्त्रैतो या को जाता था उन्नूस तकलो फीसो सुला तो दैस्त्रो कहते कि सेनाले सूचना दे रहा है कि जोड़ा तंग हो गया आ स्त्रैतो या तंग हो गया को जाता कारण करके उस तकलो उ रुकावट हो सकती है फीसो उ मतलब कह लो लातो दैस्त्रो सज्जे वाले पासे उपर फीसो कोई फिक्स कोई रुकावट हो सकती आ ये करके वह पासा जिहड़ा तंग हो गया फिर। तीसरा दबांदा इसे नाले रफी ग्रह तो पैनून चा रस्त्रिंजी मैन तो पैरीकलोज सुला दैस्त्रा दिला करे जाता फिर वह कहें सूचना दे रहा कि रस्त्रिंजी मैन तो देखो रस्त्रिंजी मैन तो स्त्रे तो या दोनों सेम वर्ड आ। ठीक है, और सॉरी सेम मीनिंग है इन्हों का वर्ड अलग अलग है लेकिन मीनिंग इन्हों का सेम ही है। तंग हो गया कहते सज्जे पासा करे जाता ना वेरो। चौथा दमांदा इसे नाले रफी ग्रह तो पैनू चरस्त्री जी मैन तो करे जाता को जाता द मोरेती ओल्त्रोस तक कोलो सोला लातो दैस्त्रो कहते सेनाले सूचना दे रहा कि रस्त्री जी मैन तो तंग हो चुका करे जाते दा करे जाता जिहड़ा तंग हो चुका है कोजाते दा मुरेती आलत्रोस ताकलो सोला तो दैस्त्रो कि किसी कारण करके जां फिर कोई होर रुकावट करके उहदा सज्जा पासा जिहड़ा उह तंग हो चुका फिर क्योंकि ये तंग तां हुंदे आ जद उत्थे काम चलदा पिया जां कोई उत्थे रुकावट आ गई है तां करके जिहड़ी सड़क नूं थोड़ा तंग कर दिता जांदा। ठीक है,
ਪੰਜਵਾਂ ਦਵਾਂਦਾ ਇਲਸੇ ਨਾਲੇ ਰਫੀ ਗ੍ਰਾਹ ਤੋਂ ਪੁੱਤਰੋ ਵਾਰਸੀ ਅੰਕੇ ਸੁਸਤਰਾ ਦਾ ਦੋਪਿਓ ਸੰਸਦ ਦੀ ਚਿਰਕੋਲਾ ਸਿਓਨੇ ਕਹਿੰਦੇ ਜਿਹੜਾ ਸੀ ਨਾਲੇ ਆ ਪੁੱਤਰੋ ਵਾਰਸੀ ਤੁਹਾਨੂੰ ਲੱਭ ਸਕਦਾ ਆ ਭਾਵੇਂ ਅੰਕੇ ਭਾਵੇਂ ਸਤਰਾ ਦਾ ਸੜਕ ਦੋਪਿਓ ਸੰਸੋ ਦੋ ਸਾਈਡਾਂ ਦੀ ਭਾਵੇਂ ਆਵਾਜਾਈ ਹੋ ਰਹੀ ਹੋਵੇ ਤਾਂ ਵੀ ਤੁਹਾਨੂੰ ਸੇ ਨਾਲੇ ਮਿਲ ਸਕਦਾ ਫਿਰੂ। ਸ਼ਿਵਾਂ ਦਮਾਂਦਾ ਇਲ ਸੇ ਨਾਲੀ ਰਫੀ ਗ੍ਰਾਹ ਤੋਂ ਫੋਂਦੋ ਜਾਲੂ ਸੇਮ ਹੀ ਪਿਛਲੇ ਵਾਲਾ ਦਮਾਂਦਾ ਕਹਿੰਦੇ ਜਦੋਂ ਪੀਲੀ ਜਾਲੂ ਪੀਲੇ ਰੰਗ ਦੀ ਤੁਹਾਨੂੰ ਮਿਲੂਗੀ ਪਨੈਲੋ ਪੂਸ ਤੋਂ ਲੱਗੀ ਹੋਊਗੀ ਪ੍ਰਸੰਸਾ ਉੱਥੇ ਮੌਜੂਦ ਹੋਊਗਾ ਕੰਤੀਰੇ ਉੱਥੇ ਕੰਮ ਚੱਲਦਾ ਹੋਊਗਾ ਤੇਰੇ ਦਿਉ ਸੇ ਲਾਲ ਲੜ ਗੈਸ ਆ ਅਤੇ ਘੱਟ ਜਾਊਗੀ ਉਹਦੀ ਚੜ੍ਹਾਈ ਕਰੇ ਜਾਤਾ ਦੀ ਵੇਰੋ। ਸੱਤਵਾਂ ਦਮਾਂਦਾ ਇਲ ਸੇ ਨਾਲੇ ਰਫੀ ਗ੍ਰਾਹ ਤੋਂ ਇੰਡੀਕਾ ਫੀਨੇ ਦਲ ਦੋ ਪਿਓ ਸੈਂਸੋ ਦੀ ਚਿਰਕੋਲਾ ਸਿਓਨੇ ਕਹਿੰਦੇ ਸੇ ਨਾਲੇ ਸੂਚਨਾ 'ਤੇ ਇੰਡੀਕੇਟ ਕਰਦਾ ਪਿਆ ਆ ਫੀਨੇ ਖਤਮ ਹੋ ਗਿਆ ਆ ਦੋ ਸਾਈਡ ਦੀ ਆਵਾਜਾਈ ਫਾਲਸੋ ਇੱਥੇ ਕੁਛ ਨਹੀਂ ਇੱਦਾਂ ਦਾ ਕਿਹਾ ਗਿਆ ਇੱਥੇ ਕਿਹਾ ਗਿਆ ਕਿ ਜਿਹੜਾ ਤੁਹਾਡਾ ਦਸਤਰਾ ਵਾਲਾ ਪਾਸਾ ਉਹ ਤੰਗ ਹੋ ਗਿਆ ਆ ਠੀਕ ਹੈ ਬਸ ਤਾਂ। ਅਠਾਰਵੀਂ ਸੇ ਨਾਲੇ ਰਫੀ ਗ੍ਰਾਹ ਤੋਂ ਓਬਲੀਗਾ ਹੁਣ ਓਬਲੀਗਾ ਆ ਗਿਆ ਅਤੇ ਆਪਾਂ ਫਾਲਸੋ ਕਰਨਾ ਠੀਕ ਆ ਕਹਿੰਦੇ ਜ਼ਰੂਰੀ ਆ ਕਿ ਦਾਰੇਲਾ ਪ੍ਰਸੰਸਾ ਪਹਿਲ ਦੇਣੀ ਗੱਡੀਆਂ ਨੂੰ ਜਿਹੜੀਆਂ ਆ ਰਹੀਆਂ ਸਾਹਮਣੇ ਤੋਂ ਫਾਲਸੋ ਇੱਦਾਂ ਇੱਥੇ ਕੁਛ ਕਿਹਾ ਹੀ ਨਹੀਂ ਕਿ ਆਪਾਂ ਸਾਹਮਣੇ ਨੂੰ ਪਹਿਲ ਦੇਣੀ ਜਾਂ ਸਾਡੀ ਪਹਿਲ ਹੈ ਠੀਕ ਆ ਨਾਲੇ ਓਬਲੀਗਾ ਆ ਗਿਆ ਅਤੇ ਆਪਾਂ ਫਾਲਸੋ ਕਰਨਾ ਠੀਕ ਆ। ਨੌਵਾਂ ਦਵਾਂਦਾ ਇਸੇ ਨਾਲ ਹੀ ਰਫੀ ਗ੍ਰਾਹ ਤੋਂ ਉੱਥੋਂ ਰੀਸਾ ਲਾ ਮਰਚਾ ਪਰਫੀਲੇ ਪਾਰਾ ਲੈ ਲਏ ਕਹਿੰਦੇ ਕਿ ਇਸੇ ਨਾਲ ਅਤੇ ਇੱਥੇ 40 ਮਿਲੀ ਮਰਚਾ ਕਰਨ ਦੀ ਫੀਲੇ ਪਾਰਾ ਲੈ ਲਈ ਇੱਕੋ ਮਤਲਬ ਇੱਕੋ ਵਾਈਜ਼ ਤੁਸੀਂ ਗੱਡੀਆਂ ਜਿਹੜੀਆਂ ਜਾ ਸਕਦੀਆਂ ਆ ਫੀਲੇ ਵਿੱਚ ਜਾ ਸਕਦੀਆਂ ਫਾਲਸੋ ਇੱਦਾਂ ਦਾ ਕੁਛ ਨਹੀਂ ਆ ਕਿਉਂਕਿ ਇੱਕ ਪਾਸਾ ਤੋਂ ਉਹਦਾ ਤੰਗ ਆ ਅਤੇ ਇੱਕੋ ਵਾਈਜ਼ ਗੱਡੀਆਂ ਕਿੱਦਾਂ ਜਾ ਸਕਦੀਆਂ ਹੈ ਨਾ। ਦਸਵਾਂ ਦਵਾਂਦਾ ਇਸੇ ਨਾਲ ਹੀ ਰਫੀ ਗ੍ਰਾਹ ਤੋਂ ਇੰਦਿਕਾ ਦਿਸਪੁਰ ਸੀ ਸੁਧੂ ਏ ਫੀਲੇ ਕਹਿੰਦੇ ਜਿਹੜਾ ਸੀ ਨਾਲੇ ਸੂਚਨਾ ਦੇ ਰਿਹਾ ਕਿ ਦਿਸਪੁਰਸੀ ਜਿਹੜੇ ਦੋ ਕਹਿ ਲਓ ਕਿ ਦੋ ਫੀਲੇ ਆ ਇੱਥੇ ਲਾਈਨਸ ਜਿੱਦਾਂ ਹੋ ਗਈਆਂ ਦੋ ਲਾਈਨਸ ਆ ਜਿਹੜੀਆਂ ਜਾ ਰਹੀਆਂ ਆਪਾਂ ਲਾਈਨਸ 'ਚ ਜਾ ਸਕਦੇ ਫਾਲਸੋ ਇੱਦਾਂ ਦਾ ਕੁਛ ਨਹੀਂ ਹੈਗਾ ਇੱਕ ਲਾਈਨ ਸਿੱਧੀ ਆ ਦੂਜੀ ਜਿਹੜੀ ਆ ਉਹ ਤੰਗ ਹੋ ਚੁੱਕੀ ਆ ਠੀਕ ਹੈ ਦੋਏ ਫੀਲੇ ਹੋਣੇ ਸੀ ਜੇ ਦੋਨੇ ਸਿੱਧੀਆਂ ਹੁੰਦੀਆਂ ਠੀਕ ਹੈ ਫਿਰ ਉਹ ਮੰਨਿਆ ਜਾਣਾ ਸੀ ਹਾਂ ਦੋਏ ਫੀਲੇ ਆ ਬਟ ਇਹਨੂੰ ਆਪਾਂ ਦੋਏ ਫੀਲੇ ਨਹੀਂ ਕਹਾਂਗੇ ਦੂਜੀ ਜਿਹੜਾ ਫੀਲ ਆ ਉਹ ਥੋੜ੍ਹਾ ਤੰਗ ਹੋ ਚੁੱਕਾ ਆ। ਗਿਆਰਵਾਂ ਨੁਮਾਂਦਾ ਇਸੇ ਨਾਲੇ ਰਫੀ ਗ੍ਰਾਹ ਤੋਂ ਪੈਨੂੰਚਾ ਕੌਨਫਲੈਂਸਾ ਦਾਦਾ ਇਸ ਤਰ੍ਹਾਂ ਕਹਿੰਦੇ ਇਸੇ ਨਾਲੇ ਸੂਚਨਾ ਦੇ ਰਿਹਾ ਕਿ ਕੌਨਫਲੈਂਸਾ ਸੱਜੇ ਪਾਸੇ ਵਾਲਾ ਜਿਹੜਾ ਕੌਨਫਲੈਂਸਾ ਆ ਫਾਲਸੋ ਕੌਨਫਲੈਂਸਾ ਨਹੀਂ ਹੈਗਾ ਪਿੱਛੇ ਵੀ ਆਇਆ ਸੀ ਠੀਕ ਆ ਕੌਨਫਲੈਂਸਾ ਹੋਰ ਚੀਜ਼ ਹੁੰਦੀ ਆ ਉਹ ਸਾਈਡ ਤੋਂ ਇੱਕ ਸੜਕ ਨਿਕਲਦੀ ਹੁੰਦੀ ਆ ਉਹ ਆਪਾਂ ਨੈਕਸਟ ਪੜ੍ਹਾਂਗੇ। ਬਾਰਵਾਂ ਇਸੇ ਨਾਲੇ ਰਫੀ ਗ੍ਰਾਹ ਤੋਂ ਪੈਨੂੰਚਾ ਇਨੀਸੀਓ ਦੀ ਉਨ ਸੈਂਸੋਨਿਕੋ ਕਹਿੰਦੇ ਇਸੇ ਨਾਲੇ ਸੂਚਨਾ ਦੇ ਰਿਹਾ ਕਿ ਇਨੀਸੀਓ ਸ਼ੁਰੂ ਹੋ ਚੁੱਕਾ ਆ ਇੱਕ ਸਾਈਡ ਦੀ ਆਵਾਜਾਈ ਫਾਲਸੋ ਇਹ ਨਾ ਦੋ ਪਿਓ ਸੈਂਸੋ ਆ ਨਾ ਸੈਂਸੋਨਿਕੋ ਠੀਕ ਆ ਇਹ ਸਿਰਫ ਹੈਗਾ ਕਿ ਜਿਹੜਾ ਤੁਹਾਡਾ ਦਸਤਰਾ ਆ ਉਹ ਤੰਗ ਹੋ ਚੁੱਕਾ। ਹਾਂਜੀ ਹੁਣ ਆਹ ਵਾਲਾ ਆਪਾਂ ਕਰ ਲਿਆ ਹੋਇਆ ਚੈਪਟਰ ਲੈਸਨ ਪੂਰਾ ਕੁਇਜ਼ ਨੰਬਰ 101 ਹੈ ਨਾ ਇਹਦੇ ਵਿੱਚ ਹੁਣ ਮੈਂ ਤੁਹਾਨੂੰ ਇੱਕ ਟ੍ਰਿਕ ਦੱਸਦੀ ਹਾਂ ਯਾਦ ਰੱਖਿਓ ਤੁਸੀਂ ਦੇਖੋ ਇਹ ਹੈਗਾ ਜਿਹੜਾ ਤੰਗ ਰਸਤਾ ਸੱਜੇ ਵਾਲੇ ਪਾਸਾ ਹੈ ਨਾ ਤੁਸੀਂ ਇਹਦੇ ਵਿੱਚ ਦੇਖਣਾ ਆ ਸਤਰੈਤੋਈਆ ਪਹਿਲੇ ਦਮਾਂਦੇ 'ਚ ਦੇਖੋ ਲਿਖਿਆ ਸਤਰੈਤੋਈਆ ਹੈ ਨਾ ਸਤਰੈਤੋਈਏ ਦਾ ਮਤਲਬ ਹੁੰਦਾ ਆ ਤੰਗ ਤੀਸਰੇ ਦਮਾਂਦੇ 'ਚ ਲਿਖਿਆ ਆ ਰਸਤਰਿੰਜੀਮੈਂਤੋ ਤੀਸਰਾ ਦਮਾਂਦਾ ਰਸਤਰਿੰਜੀਮੈਂਤੋ ਦਾ ਮਤਲਬ ਵੀ ਹੁੰਦਾ ਤੰਗ ਠੀਕ ਹੈ ਮਤਲਬ ਅਕਸ਼ਰ ਅਲੱਗ ਅਲੱਗ ਆ ਇਹਨਾਂ ਦਾ ਮੀਨਿੰਗ ਇੱਕ ਹੀ ਆ ਠੀਕ ਆ ਬਾਕੀ ਤੁਸੀਂ ਦੇਖੋ ਛੇਵੇਂ ਦਮਾਂਦੇ 'ਚ ਦੇਖੋ ਛੇਵੇਂ 'ਚ ਲਿਖਿਆ ਰੇ ਦੂਜੇ ਰੇ ਦੂਜੇ ਦਾ ਮਤਲਬ ਹੁੰਦਾ ਘੱਟ ਠੀਕ ਆ ਮੀਨਿੰਗ ਉਹੀ ਨਿਕਲਦਾ ਆ ਮਤਲਬ ਤੰਗ ਘੱਟ ਠੀਕ ਆ ਰਸਤਾ ਘੱਟ ਹੋ ਗਿਆ ਆ ਰਸਤਾ ਤੰਗ ਹੋ ਗਿਆ ਠੀਕ ਆ ਵਰਡ ਇਹੀ ਅਕਸ਼ਰ ਭਾਵੇਂ ਅਲੱਗ ਅਲੱਗ ਆ ਮੀਨਿੰਗ ਇਹਨਾਂ ਦਾ ਇੱਕ ਹੀ ਆ ਠੀਕ ਆ ਜਿੱਥੇ ਤੁਹਾਨੂੰ ਇਹ ਵਰਡ ਦੇਖਣ ਨੂੰ ਮਿਲਣਗੇ ਤੁਸੀਂ ਇਹਨੂੰ ਵੇਰੋ ਕਰਨਾ ਠੀਕ ਆ ਦੇਖੋ ਪਹਿਲੇ ਦਮਾਂਦੇ 'ਚ ਲਿਖਿਆ ਸਤਰੈਤੋਈਆ ਵੇਰੋ ਦੂਸਰੇ ਦਮਾਂਦੇ 'ਚ ਵੀ ਲਿਖਿਆ ਆ ਉਨਾ ਸਤਰੈਤੋਈਆ ਵੇਰੋ ਮਤਲਬ ਤੰਗ ਤੀਸਰੇ ਦਮਾਂਦੇ 'ਚ ਲਿਖਿਆ ਆ ਰਸਤਰਿੰਜੀਮੈਂਤੋ ਮਤਲਬ ਕਿ ਤੰਗ ਵੇਰੋ ਚੌਥੇ ਦਮਾਂਦੇ 'ਚ ਵੀ ਲਿਖਿਆ ਆ ਰਸਤਰਿੰਜੀਮੈਂਤੋ ਮਤਲਬ ਕਿ ਤੰਗ ਵੇਰੋ ਪੰਜਵੇਂ ਦਮਾਂਦੇ 'ਚ ਲਿਖਿਆ ਉਹਨਾਂ ਨੇ ਪੰਜਵੇਂ ਤੁਹਾਨੂੰ ਬਾਅਦ 'ਚੋਂ ਦੱਸਦੀ ਹਾਂ ਛੇਵੇਂ ਦਮਾਂਦੇ 'ਚ ਲਿਖਿਆ ਆ ਰਿਦਿਊਚੇ ਮਤਲਬ ਤੰਗ ਘੱਟ ਸੋਰੀ ਘੱਟ ਠੀਕ ਆ ਵੇਰੋ ਠੀਕ ਆ ਪਤਾ ਲੱਗ ਗਿਆ
स्ट्रेटोया रेस्ट्रिंजिमेंटे ते हो गया रिडुचे। ठीक है, ये तिने वर्ड अलग अलग आ, मीनिंग इन्हों का एक ही निकलता है। ठीक है, ये देख के तुसी वीरो कर देना। ठीक है, ये विच ट्रिक याद रखियो तुसी। ते प्लस जिहड़ा मैं पंजवां दमांदा दसना सी, पंजवें च लिखिया उन्होंने सी नाली रफीगरा तो त्रोवासी आंके स्त्रादा दोपियो सेंसुरी चिरकोला सियोने, जिहड़ा सी नाली तुहानू लभ सकदा आ भावें आंके भावें उत्थे सड़क जिहड़ी आ दो सैड दी आवाजाई हुंदी होवे तां वी इह तुहानू लभूगा वीरो। ठीक है, इहनू वी तुसी वीरो करना आ। ठीक है, इह सेंसोनिक होवे भावें दोपियो होवे तुहानू इह लभ सकदा आ उत्थे इसे नाले। बट हुण इहदे विच तुसी कन्फ्यूज नहीं हो जाना। देखो पंजवां दमांदा ध्यान ना, देखो किंदे तुहानू लभ सकदा आ भावें दो सैड की आवाजाई होवे वाला सी नाले। ठीक है, बट जे उन्होंने कहता कि ये जिहड़ी सड़क जा रही है स्त्रादा दोपियो सेंसो आ फालसो, दोपियो सेंसो की आवाजाई हो रही है इसी नाले, सानू ये कह रहा फिर फालसो होना। ठीक है, हुण तुसी बारवां दमांदा देखो, उत्थे लिखिया कि एल से नाले रफीगरा तो पैनू जैनिसियो दी उन सेंसोनिको, कहिंदे कि शुरू हो गया एक सैड की आवाजाई। इसे नाले सानू ये नहीं दसदा कि दोपियो सेंसो आ जां सेंसोनिको आ। ठीक है, बट इसे नाले पंजवें च उन्होंने ये गल लिखी आ कि ये तुहानू जिहड़ा से नाले आ त्रोवार से लभ सकदा आ, जिथे दो सैड की आवाजाई हो रही है उत्थे तुहानू ये लभ सकदा आ। ठीक है, ना कि यह शो करता पे कि यह जिहड़ी सड़क है दो सैड की आवाजाई शुरू हो गई है। ठीक है, कन्फ्यूज़ ना होयो। ठीक है, दमन दे विच ते चलो हुण आपां नैक्सट करना आ। ये वैसे मैं तुहानू पहलां करवाता होया आ, बट तुहानू फिर भी मैं ये विच तुहानू ट्रिक दस दिंदी, ये विच ट्रिक आ। ठीक है, क्विज़ नंबर है 102, चैप्टर अपना दूसरा ही है, क्विज़ नंबर 102 आ। ये ट्रिक दसदी हाँ, पहला फोटो देखो सेनाले दी पोंते मोबिले। ठीक है, एक पुल बनया होया है। ठीक है, पोंते मीनस पुल बनया होया, एक ये पुल इदा दा कि थोड़ा हिलदा जुलदा आ। ठीक है, देखो ये तुसी फोटो देख के तुहानू पता लग जाना एक पुल आ। ठीक है, थोड़ा हिलदा जुलदा पुल आ, तां ही इह पैरीकोलो दा सेनाले आ, ये खतरे वाला सेनाले। ठीक है, इहदे विच तुसी जिहड़ियां गल्लां याद रखनियां, तुहानू मैं ट्रिक दसन लगी हाँ, इहदे विच जिहड़ी तुसी गल याद रखनी आ, एक तां तुसी करना आ जिथे आ गया पोंते मोबिले। ठीक है, पोंते दे नाल मोबिले होना चाहिए, फिर भी रुकाना, जे कल्ला पोंते लिखिया फिर नहीं भी रुकाना। ठीक है, फिर फालसू करना, पोंते मोबिले देख के भी रुकाना। सैकेंड ਇਹ ਵਾਲਾ ਸੀ ਨਾਲੇ ਪੈਰੀਕੋਲੋ ਦਾ, ਇਹ ਤਾਂ ਹੁਣ ਤੁਹਾਨੂੰ ਪਤਾ ਹੀ ਹੈ ਨਾ, ਇਹ ਪੈਰੀਕੋਲੋ ਦੀ ਆ, ਵੀਰੂ ਕਰ ਦੇਣਾ। ਸੈਕਿੰਡ ਤੀਸਰੀ ਗੱਲ ਜਿਹੜੀ ਤੁਸੀਂ ਯਾਦ ਰੱਖਣੀ ਆ ਉਹ ਇਹ ਯਾਦ ਰੱਖਣੀ ਆ, ਰੋਸੇ ਲੂਚੇ ਰੋਸੇ, ਮਤਲਬ ਕਿੱਥੇ ਤੁਹਾਨੂੰ ਲਾਲ ਰੰਗ ਦੀ ਜਿਹੜੀ ਲਾਈਟ ਆ ਜਗਦੀ ਬੁਝਦੀ ਮਿਲ ਸਕਦੀ ਆ। ਕਿਉਂ ਮਿਲ ਸਕਦੀ ਆ? ਕਿਉਂਕਿ ਇਹ ਇੱਕ ਖਤਰੇ ਵਾਲਾ ਸੀ ਨਾਲੇ ਆ, ਹੈ ਨਾ। ਸੈਕਿੰਡ ਇਹ ਇੱਕ ਪੁੱਲ ਬਣਿਆ ਹੋਇਆ, ਔਰ ਇੱਥੇ ਤੁਹਾਨੂੰ ਪਤਾ ਇਹ ਪੁੱਲ ਹਿਲਦਾ ਜੁਲਦਾ ਵੀ ਆ, ਮਤਲਬ ਥੋੜ੍ਹੀ ਹਿਲਜੁਲ ਵੀ ਕਰ ਰਿਹਾ, ਮਤਲਬ ਇੱਥੇ ਕੁਛ ਕੋਈ ਖਤਰਾ ਵੀ ਆ, ਹੈ ਨਾ। ਇਸ ਲਈ ਤੁਹਾਨੂੰ ਇੱਥੇ ਰੈੱਡ ਕਲਰ ਦੀ ਲਾਲ ਰੰਗ ਦੀ ਲਾਈਟ ਵੀ ਤੁਹਾਨੂੰ ਮਿਲ ਸਕਦੀ ਹੈ। ਠੀਕ ਹੈ, ਤੀਸਰੀ ਗੱਲ ਤੁਸੀਂ ਇਹ ਯਾਦ ਰੱਖਣੀ ਆ, ਰੂਸੇ। ਠੀਕ ਹੈ, ਹੁਣ ਆਪਾਂ ਦਮਾਂਦੇ ਦੇਖ ਲੈਂਦੇ ਹਾਂ, ਚਲੋ ਸਟਾਰਟ ਕਰਦੇ ਹਾਂ। ਪਹਿਲੇ ਦਮਾਂਦੇ 'ਚ ਲਿਖਿਆ ਆ ਪੋਂਤੇ ਮੋਬਿਲੇ ਵੇਰੋ। ਠੀਕ ਹੈ, ਦੂਸਰੇ ਦਮਾਂਦੇ 'ਚ ਲਿਖਿਆ ਸੀ ਨਾਲੇ ਦੀ ਪੈਰੀਕੋਲੋ, ਪੈਰੀਕੋਲੋ ਦਾ ਵੀਰੋ। ਤੀਸਰੇ ਦਮਾਂਦੇ ਵਿੱਚ ਕਿੱਥੇ ਲਿਖਿਆ? ਲਾਸਟ 'ਤੇ ਲਿਖਿਆ ਪੋਂਤੇ ਮੋਬਿਲੇ ਵੀਰੋ। ਠੀਕ ਹੈ, ਚੌਥੇ ਦਮਾਂਦੇ ਵਿੱਚ ਕੀ ਲਿਖਿਆ ਉਹਨਾਂ ਨੇ? ਪੂਰਾ ਦਮਾਂਦਾ ਪੜ੍ਹ ਲਿਆ, ਵਿੱਚ ਰੋਸੇ ਹੈਗਾ ਵੀਰੋ। ਠੀਕ ਹੈ, ਰੋਸੇ ਮੀਨਸ ਲਾਲ ਰੰਗ ਦੀ ਲਾਈਟ ਜਿਹੜੀ ਜਗਦੀ ਬੁਝਦੀ, ਰੋਸੇ ਵੀਰੋ। ਪੰਜਵਾਂ ਦਮਾਂਦਾ ਦੇਖੋ, ਪੂਰਾ ਪੜ੍ਹੋ, ਲਿਖਿਆ ਰੋਸੇ ਵੇਰੂ। ਠੀਕ ਆ, ਰੂਸੇ ਦੇਖ ਕੇ ਵੀਰੂ ਕਰਨਾ। ਛੇਵਾਂ ਦਮਾਂਦਾ ਦੇਖੋ, ਪੂਰਾ ਪੜ੍ਹੋ, ਤੇਰੇ ਬਾਰੇ ਰੂਸੇ, ਲਾਸਟ 'ਤੇ ਰੂਸੇ ਲਿਖਿਆ ਵੇਰੂ। ਠੀਕ ਆ, ਪਤਾ ਲੱਗ ਗਿਆ ਇਹਦੇ ਵਿੱਚ ਜਿਹੜੇ ਤੁਹਾਨੂੰ ਮੈਂ ਟ੍ਰਿਕ ਦੱਸੇ ਆ, ਤਿੰਨ ਟ੍ਰਿਕ ਕੰਮ ਕਰਨੇ ਆ, ਪੈਰੀਕੋਲੋ ਦਾ ਸਿਨਾਲੇ ਤਾਂ ਹੈਗਾ ਹੀ ਆ, ਦੂਸਰਾ ਜਿਹੜਾ ਟ੍ਰਿਕ ਆ ਪੋਂਤੇ ਮੋਬਿਲੇ, ਪੋਂਤੇ ਦੇ ਨਾਲ ਮੋਬਿਲੇ ਲਿਖਿਆ ਹੋਵੇ ਤਾਂ ਵੀਰੂ ਕਰਨਾ। ਠੀਕ ਆ,
ਅਤੇ ਤੀਸਰਾ ਜਿਹੜਾ ਦੇਖਣਾ ਰੋਜ਼ ਸੀ, ਦੇਖ ਕੇ ਵੀਰੋ ਕਰ ਦੇਣਾ ਆਪਾਂ, ਠੀਕ ਹੈ। ਹੁਣ ਆਪਣੀ ਵੀਰੋ ਹੋ ਗਏ। ਸੱਤਵੇਂ 'ਚ ਕਿਤੇ ਵੀ ਕੋਈ ਇਹ ਗੱਲਾਂ ਲਿਖੀਆਂ, ਤਿੰਨ ਗੱਲਾਂ ਫਾਲਸੋ। ਅੱਠਵੇਂ 'ਤੇ ਆ ਜਾਓ। ਅੱਠਵੇਂ 'ਤੇ ਲਿਖਿਆ ਆ, ਸਿਨਾ ਲੀ ਰਫਿਗਰਾ ਤੋਂ ਅਬਲੀਗਾ ਰਸਤਾਰ ਸੀ ਪ੍ਰੇਮਾ ਤਰਾਵਰ ਸਾਰੇ ਇਲ ਪੌਂਤੇ। ਪੌਂਤੇ ਤਾਂ ਲਿਖਿਆ ਆ ਬਟ ਨਾਲ ਮੋਬਿਲੀ ਨਹੀਂ ਲਿਖਿਆ, ਇਸ ਲਈ ਫਾਲਸੋ ਹੋ ਗਿਆ, ਠੀਕ ਆ। ਨੌਵੇਂ ਦਮਾਂਦੇ 'ਚ ਵੀ ਦੇਖ ਲਓ, ਇਕੱਲਾ ਪੌਂਤੇ ਲਿਖਿਆ, ਪੌਂਤੇ ਕੌਨ ਫੋਰ ਅਤੇ ਪੈਂਤੈਂਸਾ, ਇਸ ਲਈ ਫਾਲਸੋ, ਠੀਕ ਆ। ਦਸਵੀਂ ਦਮਾਂਦੇ 'ਚ ਵੀ ਤੁਸੀਂ ਦੇਖ ਲਓ, ਕਿਤੇ ਕੋਈ ਐਸੀ ਗੱਲ ਨਹੀਂ ਲਿਖੀ। ਗਿਆਰਵਾਂ ਦਮਾਂਦਾ ਵੀ ਦੇਖ ਲਓ, ਸੈਨਾਲੀ ਰਫਿਗਰਾ ਤੋਂ ਵੇਤ ਸੁਰਪਾਸੋ ਪੋਸਟ ਸੋਲਾ ਸਤਰਾਦਾ ਚੈਸੋ ਉਹਨੂੰ ਆਰੀਆ ਪੋਰਤੋਆਲੇ ਪੋਰਤੋਆਲੇ ਫਾਲਸੋ, ਠੀਕ ਆ। ਪੌਂਤੇ ਮੋਬਿਲੇ ਹੋਵੇ ਫੇਵੇਰੋ ਕਾ ਨਾਮ। ਬਾਰਵਾਂ ਦਮਾਂਦਾ ਵੀ ਦੇਖ ਲਓ, ਕਹਿੰਦੇ ਕਿ ਇਹ ਪਸਾਜੋ ਲਿਵੈਲੋ ਫਾਲਸੋ, ਠੀਕ ਆ। ਪਤਾ ਲੱਗ ਗਿਆ ਇਹਦੇ ਵਿੱਚ ਹੁਣ ਤਿੰਨ ਟ੍ਰਿਕ ਆ, ਯਾਦ ਰੱਖ ਲਿਓ, ਲਿਖ ਲਿਓ ਕਿਤੇ, ਠੀਕ ਆ। ਇਹ ਵਾਲੀ ਫੋਟੋ ਦੇਖਣੀ ਤੁਸੀਂ, ਜਦੋਂ ਤੁਹਾਨੂੰ ਕੋਈ ਦਮਾਂਦਾ ਆ ਗਿਆ ਇਹਦੇ ਨਾਲ ਰਿਲੇਟਿਡ, ਤੁਸੀਂ ਪਹਿਲਾਂ ਦੇਖਣਾ ਇੱਕ ਪੁੱਲ ਬਣਿਆ ਹੋਇਆ ਹਿਲਦਾ ਜੁਲਦਾ ਆ, ਮਤਲਬ ਕਿ ਇਹ ਖਤਰੇ ਵਾਲਾ ਆ, ਅਤੇ ਪੌਂਤੇ ਮੋਬਿਲੇ ਆ, ਅਤੇ ਇੱਥੇ ਰੈੱਡ ਕਲਰ ਦੀ ਲਾਈਟ ਤੁਹਾਨੂੰ ਮਿਲ ਸਕਦੀ ਆ। ਤਿੰਨੇ ਚੀਜ਼ਾਂ ਦੇਖ ਕੇ ਤੁਸੀਂ ਵੀਰੋ ਕਰ ਦੇਣਾ, ਦਮਾਂਦਿਆਂ 'ਚ ਆਵੇ ਨਹੀਂ ਆਈਆਂ ਤਾਂ ਤੁਸੀਂ ਫਾਲਸੋ ਕਰ ਦੇਣਾ, ਠੀਕ ਹੈ। ਇਹਦੇ ਵਿੱਚ ਇਹ ਟ੍ਰਿਕ ਸੀਗਾ। ਅਤੇ ਚਲੋ ਹੁਣ ਆਪਾਂ ਨੈਕਸਟ ਕਰਦੇ ਹਾਂ 103। 103 'ਚ ਕਰ ਲੈਣਾ, ਇਸ ਤੋਂ ਬਾਅਦ 104 ਹੋ। ਚਲੋ 103 ਕਰਦੇ ਹਾਂ। ਸਿਨਾਲੀ ਦੀ ਬੰਕੀਨਾ ਪੈਰੀਕਲੋਜ਼ਾ, ਠੀਕ ਆ। ਫੋਟੋ ਦੇਖੋ ਪਹਿਲਾਂ, ਦੇਖੋ ਪੈਰੀਕਲੋਜ਼ਾ ਸਿਨਾਲੀ, ਇਹ ਵਿੱਚ ਇੱਕ ਗੱਡੀ ਬਣੀ ਹੋਈ ਆ, ਠੀਕ ਆ। ਗੱਡੀ ਜਾ ਰਹੀ ਆ, ਗੱਡੀ ਦਾ ਖੱਬਾ ਪਾਸਾ ਦੇਖੋ, ਸਿੱਧਾ ਸੜਕ ਦੇ ਉੱਪਰ ਹੈ ਉਹਦਾ ਟਾਇਰ, ਦੇਖੋ ਖੱਬਾ ਪਾਸਾ। ਬਟ ਸੱਜਾ ਪਾਸਾ ਦੇਖੋ, ਸੱਜੇ ਪਾਸੇ ਵਾਲੀ ਜਿਹੜੀ ਸੜਕ ਆ ਉਹ ਥੋੜ੍ਹੀ ਟੁੱਟੀ ਹੋਈ ਆ, ਠੀਕ ਆ। ਟੁੱਟੀ ਹੋਈ ਆ ਮਤਲਬ ਕਿ ਜਿਹੜਾ ਬੰਕੀਨਾ ਆ, ਜਿਹੜਾ ਤਾਂ ਸੱਜੇ ਪਾਸੇ ਵਾਲਾ ਆ, ਜਿਹੜੇ ਇਹਦੀ ਸੜਕ ਆ ਉਹ ਟੁੱਟੀ ਹੋਈ ਆ, ਅਤੇ ਸੜਕ ਗੱਡੀ ਤੁਹਾਡੀ ਸੋਰੀ ਜਿਹੜੀ ਜਾ ਰਹੀ ਆ ਉਹ ਹਿਲਜੁਲ ਵੀ ਕਰ ਸਕਦੀ ਆ, ਹੈ ਨਾ। ਮਤਲਬ ਇੱਥੇ ਥੋੜ੍ਹਾ ਖਤਰਾ ਹੋ ਸਕਦਾ ਆ, ਸੜਕ ਟੁੱਟੀ ਹੋਈ ਆ, ਗੱਡੀ ਨੂੰ ਜ਼ਿਆਦਾ ਤੁਸੀਂ ਸੱਜੇ ਵੱਲ ਨਹੀਂ ਲੈ ਕੇ ਜਾਣਾ, ਕਿਉਂਕਿ ਸੱਜੇ ਵੱਲ ਤਾਂ ਪਹਿਲੇ ਇੱਕ ਸੜਕ ਟੁੱਟੀ ਹੋਈ ਹੈ ਨਾ। ਗੱਡੀ ਨੂੰ ਆਪਣੀ ਏਸੀ ਮਤਲਬ ਲਾਈਨ 'ਚ ਰੱਖਣਾ ਹੈ ਕਿ ਸੱਜੇ ਵੱਲ ਜ਼ਿਆਦਾ ਨਾ ਜਾਓ ਤੁਸੀਂ, ਠੀਕ ਆ। ਸੱਜੇ ਵੱਲ ਜ਼ਿਆਦਾ ਜਾਓਗੇ ਤਾਂ ਡਿੱਗਣ ਦਾ ਵੀ ਖਤਰਾ ਹੋ ਸਕਦਾ, ਉੱਧਰੋਂ ਸੜਕ ਟੁੱਟੀ ਹੋਈ ਆ, ਠੀਕ ਆ। ਬੰਕੀਨਾ ਪੈਰੀਕਲੋਜ਼ਾ, ਬਾਕੀ ਆਪਾਂ ਦਮਾਂਦਿਆਂ 'ਚ ਪੜ੍ਹਦੇ ਹਾਂ ਕੀ ਕਹਿ ਰਿਹਾ ਇਹ। ਦੇਖੋ ਜਦੋਂ ਤੁਹਾਨੂੰ ਕੋਈ ਫੋਟੋਆਂ ਵਾਲੇ ਆਉਂਦੇ ਹੁੰਦੇ ਦਮਾਂਦੇ, ਹੈ ਨਾ, ਪਹਿਲਾਂ ਫੋਟੋ ਨੂੰ ਧਿਆਨ ਨਾਲ ਦੇਖਿਆ ਕਰੋ ਕਿ ਫੋਟੋ ਕੀ ਕਹਿ ਰਹੀ ਹੈ, ਠੀਕ ਹੈ। ਉਸ ਤੋਂ ਬਾਅਦ ਫਿਰ ਦਮਾਂਦਾ ਪੜ੍ਹ ਕੇ ਵੀਰੋ ਫਾਲਸੋ ਕਰਿਆ ਕਰੋ, ਇੱਦਾਂ ਕਾਹਲੀ ਨਾ ਕਰਿਆ ਕਰੋ ਕਿ ਅਸੀਂ ਵੀਰੋ ਕਰ ਦਈਏ ਜਾਂ ਫਾਲਸੋ। ਫਸਟ ਮੰਦਾ ਦੇਖੋ, ਇਲਸੇ ਨਾਲੇ ਰਫੀਗਰਾ ਤੋਂ ਪੈਨੂੰ ਚੌਂ ਤਰਾਤੋ ਦੀ ਤਰ੍ਹਾਂ ਦਾ ਕੌਣ ਬੰਕੀਨਾ ਚਦੇ ਬੋਲੇ, ਚਦੇ ਬੋਲੋ ਹਿੰਦਾ ਟੁੱਟਾ ਹੋਇਆ, ਠੀਕ ਆ। ਕਹਿੰਦੀ ਕਿ ਇਸੇ ਨਾਲ ਹੀ ਸੂਚਨਾ ਦੇ ਰਿਹਾ ਕਿ ਜਿਹੜੀ ਸੜਕ ਆ ਬੰਕੀਨਾ ਹੋ ਗਿਆ। ਬੰਕੀਨਾ ਦਾ ਮਤਲਬ ਕਨਫਿਊਜ਼ ਨਾ ਹੋ ਜਾਓ ਕਿ ਬੰਕੀਨਾ ਹੈਗੀ, ਬੰਕੀਨਾ ਜਿਹੜੀ ਆਪਾਂ ਫਸਟ ਚੈਪਟਰ 'ਚ ਪੜ੍ਹਿਆ ਹੋਇਆ ਨਾ, ਬੰਕੀਨਾ ਕੀ ਹੁੰਦਾ, ਸਾਈਡ 'ਤੇ ਜਿਹੜੀ ਸਾਈਡ ਸੜਕ ਦੇ ਸਾਈਡ 'ਤੇ ਜਿਹੜੀ ਜਗ੍ਹਾ ਬਣੀ ਹੁੰਦੀ ਆ ਉਹ ਹੁੰਦੀ ਬੰਕੀਨਾ, ਥੋੜ੍ਹੀ ਜਿਹੀ ਸਾਈਡ 'ਤੇ, ਹੈ ਨਾ। ਹੁਣ ਤੁਸੀਂ ਸੜਕ 'ਤੇ ਜਾ ਰਹੇ ਹਾਂ, ਆ ਪੂਰੀ ਸੜਕ ਆ, ਆਪਾਂ ਜਦੋਂ ਗੱਡੀ ਚਲਾਉਂਦੇ ਆਪਣਾ ਗੱਡੀ ਨੂੰ ਆਪਾਂ ਸੱਜੇ ਹੱਥ ਰੱਖ ਕੇ ਗੱਡੀ ਚਲਾਉਂਦੇ ਹਾਂ, ਹੈ ਨਾ, ਦਸ ਤਰ੍ਹਾਂ ਵੱਲ, ਅਤੇ ਸੜਕ ਦੇ ਥੋੜ੍ਹੀ ਜਿਹੀ ਕਿਨਾਰੇ 'ਤੇ ਇੱਕ ਬੰਕੀਨਾ ਬਣਿਆ ਹੁੰਦਾ ਆ, ਹੈ ਨਾ, ਜਿਹੜੀ ਥੋੜ੍ਹੀ ਜਿਹੀ ਜਗ੍ਹਾ ਹੁੰਦੀ ਆ ਉਹ ਹੁੰਦਾ ਬੰਕੀਨਾ, ਠੀਕ ਆ। ਕਹਿੰਦੇ ਕਿ ਜਿਹੜੀ ਸੜਕ ਆ ਉਹਦਾ ਜਿਹੜਾ ਬੰਕੀਨਾ ਆ ਜਿਹਦੇ ਬੋਲੇ ਮੀਨਸ ਟੁੱਟਾ ਹੋਇਆ ਆ ਵੀਰੋ। ਦੂਸਰਾ ਮੰਦਾ, ਇਲਸੀ ਨਾਲੇ ਰਫਿਗਰਾ ਤੋਂ ਪੈਨੂੰ ਚਤਰਾ ਤੋਂ ਇਸ ਤਰ੍ਹਾਂ ਦਾ ਬੰਕੀਨਾ ਨੋਨ ਪ੍ਰਤੀ ਕਬੀਲੇ। ਕਹਿੰਦੇ ਸੀ ਨਾਲੇ ਸੂਚਨਾ ਦੇ ਰਿਹਾ ਕਿ ਜਿਹੜੀ ਸੜਕ ਆ ਉਹਦਾ ਜਿਹੜਾ ਬੰਕੀਨਾ ਆ ਨੋਨ ਪ੍ਰਤੀ ਕਬੀਲੇ ਸਹੀ ਨਹੀਂ ਹੈਗਾ, ਮਤਲਬ ਖਰਾਬ ਆ, ਠੀਕ ਆ। ਦੇਖੋ ਪਹਿਲੇ ਦਮਾਂਦੇ 'ਚ ਆ ਗਿਆ ਚਦੇ ਬੋਲੋ, ਠੀਕ ਆ, ਉਹਦਾ ਮਤਲਬ ਕੀ ਆ, ਟੁੱਟਾ ਹੋਇਆ ਸੜਕ, ਟੁੱਟੀ ਬੰਕੀਨਾ ਟੁੱਟਾ ਹੋਇਆ ਆ। ਜਿਹੜਾ ਦੂਸਰਾ ਦਮਾਂਦਾ ਉਹ 'ਚ ਆ ਗਿਆ ਨੋਨ ਪ੍ਰਾਤੀ ਕਾਬਿਲੇ, ਇਹਦਾ ਵੀ ਮਤਲਬ ਕਿ ਨਹੀਂ ਸਹੀ ਹੈਗਾ ਬੰਕੀਨਾ। ਵਰਡ ਅਲੱਗ ਅਲੱਗ ਹੈ ਲੇਕਿਨ ਇਹਨਾਂ ਦੀ ਮੀਨਿੰਗ ਇੱਕ ਹੀ ਆ, ਠੀਕ ਆ। ਤੀਸਰਾ ਦਮਾਂਦਾ ਦੇਖੋ, ਇਸੇ ਨਾਲੇ ਰਫਿਗਰਾ ਤੋਂ ਪੈਨੂੰ ਚਾ ਪੋਸੀਬਿਲੇ ਪੈਰੀਕੋਲੋ ਦੀ ਕਾਦੂ ਤਾਨੇ ਲੇਕੁਨੇ ਤਾਲ ਅਤੇ ਰਾਲੇ ਆ ਲਸਤਰਾ ਦਾ ਸੇ ਨਾਲੇ ਜਿਹੜਾ ਕਹਿੰਦੇ ਪੈਨੂੰ ਚਾ ਸੂਚਨਾ ਦੇ ਰਿਹਾ ਕਿ ਪੋਸੀਬਿਲੇ ਹੋ ਸਕਦਾ ਪੈਰੀਕੋਲੋ ਖਤਰਾ ਕਾਦੂ ਤਾਂ ਡਿੱਗਣ ਦਾ ਕੁਨੇਤਾ ਲਤੇਰਾਲੀ ਇਸ ਤਰ੍ਹਾਂ ਦਾ ਜਿਹੜੇ ਸੜਕ ਦੇ ਸਾਈਡ 'ਤੇ ਜਿਹੜੀ ਜਗ੍ਹਾ ਬਣੀ ਹੋਈ ਆ ਉੱਥੇ ਡਿੱਗਣ ਦਾ ਖਤਰਾ ਹੋ ਸਕਦਾ ਆ ਵੀਰੋ, ਕਿਉਂਕਿ ਉਹਦਾ ਸੱਜਾ ਪਾਸਾ ਤਾਂ ਪਹਿਲੇ ਟੁੱਟਾ ਹੋਇਆ ਹੈ ਨਾ,
ਅਤੇ ਇਸ ਕਰਕੇ ਸੜਕ ਦੇ ਸਾਈਡ 'ਤੇ ਆਪਾਂ ਨੂੰ ਡਿੱਗਣ ਦਾ ਵੀ ਖਤਰਾ ਆ ਫੇਰੂ। ਚੌਥਾ ਦਮੰਦਾ ਇਲਸੇ ਨਾਲੇ ਰਫੀ ਦਾ ਤੋਂ ਪੈਨੂੰ ਯਾਤਰਾ ਤੋਂ ਇਸ ਤਰ੍ਹਾਂ ਦਾ ਕੌਣ ਬਾਂਕੀ ਨਾ ਪੈਰੀ ਕਲੋਜ਼ਾ ਵੇਰੂ। ਸੇ ਨਾਲੇ ਸੂਚਨਾ ਦੇ ਰਿਹਾ ਕਿ ਜਿਹੜੀ ਇਹ ਸੜਕ ਦਾ ਬਾਂਕੀ ਨਾ ਆ ਇਹ ਖਤਰੇ ਵਾਲਾ ਆ ਵੇਰੂ। ਪੰਜਵਾਂ ਦਮੰਦਾ ਇਲਸੇ ਨਾਲੇ ਰਫੀ ਦਾ ਤੋਂ ਸੇਨਾਲੇ ਦੀ ਪੈਰੀ ਕੋਲੋਂ ਵੇਰੂ, ਪੈਰੀ ਕੋਲੋਂ ਇਹ ਹੈ ਨਾ। ਸ਼ਿਵਾਂ ਦਮੰਦਾ ਇਨ ਪ੍ਰਸੰਸਾ ਸੇਨਾਲੀ ਰਫੀਗਰਾ ਤੋਂ ਕੌਂਸੀਲਿਆ ਬੀਲੇ ਨੋਨ ਅਵਿੰਚੀ ਨਾਰਸੀ ਤਰੋਪੋ ਮਾਜੀ ਨੇ ਦੈਸ ਥਰੂ ਦੈਲਾ ਸਤਰਾ ਦਾ। ਤੁਹਾਨੂੰ ਪਹਿਲਾਂ ਵੀ ਸਮਝਾਇਆ ਸੀ ਜਦੋਂ ਫੋਟੋ ਮੈਂ ਦਿਖਾਉਂਦੀ ਸੀ, ਕਹਿੰਦੇ ਕਿ ਜਿਹੜਾ ਸੇਨਾਲੇ ਆ ਤੁਹਾਨੂੰ ਕੌਂਸੀਲਿਆ ਬੀਲੇ ਤੁਹਾਨੂੰ ਸਲਾਹ ਦੇ ਰਿਹਾ ਕਿ ਨੋਨ ਅਵਿੰਚੀ ਨਾਰਸੀ ਨਾ ਜ਼ਿਆਦਾ ਤਰੋਪੋ ਨਾ ਜ਼ਿਆਦਾ ਨੇੜੇ ਜਾਓ। ਮਾਰਜੀ ਨੇ ਜਿਹੜੇ ਕਿਨਾਰੇ ਬਣੇ ਦਸ ਤਰ੍ਹਾਂ ਸੱਜੇ ਵੱਲ ਕਹਿੰਦੇ ਨਾ ਜ਼ਿਆਦਾ ਨੇੜੇ ਜਾਓ, ਤੁਹਾਨੂੰ ਸਲਾਹ ਦਿੱਤੀ ਜਾਂਦੀ ਆ ਠੀਕ ਆ। ਕਿਉਂਕਿ ਜੇ ਤੁਸੀਂ ਨੇੜੇ ਚਲੇ ਗਏ ਸੱਜੇ ਵੱਲ ਤੁਸੀਂ ਬਹੁਤ ਜ਼ਿਆਦਾ ਹੋ ਗਏ ਤੁਹਾਡੀ ਗੱਡੀ ਡਿੱਗ ਸਕਦੀ, ਉਹ ਸੱਜਾ ਪਾਸਾ ਤਾਂ ਪਹਿਲੇ ਟੁੱਟਾ ਹੋਇਆ ਸੜਕ ਦਾ ਹੈ ਨਾ ਵੀਰੂ। ਸੱਤਵਾਂ ਸੇਨਾਲੇ ਰਫੀਗਰਾ ਤੋਂ ਦੇਵੇ ਅਸਰ ਇੰਤੇਗਰਾ ਤੋਂ ਕੌਣ ਸੇਨਾਲੇ ਦੀ ਲਿਮਿਟ ਅਤੇ ਦੀ ਵਿਲੋਚਿਤਾ। ਕਹਿੰਦੇ ਜਿਹੜਾ ਸੇਨਾਲੇ ਆ ਦੇਵੇ ਅਸਰੇ ਇਹਦੇ ਨਾਲ ਇੱਕ ਇੰਟੇਗਰਾ ਅਤੇ ਇਹਦੇ ਨਾਲ ਇੱਕ ਹੋਰ ਸਿਗਨਲ ਲੱਗਾ ਹੋ ਸਕਦਾ ਇਹਦੇ ਨੀਚੇ, ਆਹ ਵਾਲਾ ਜਿਹੜਾ ਸੇਨਾਲੀ ਆ ਇਹਦੇ ਨੀਚੇ ਕਹਿੰਦੇ ਇੱਦਾਂ ਇੱਕ ਹੋਰ ਪਨੈਲੋ ਹੋ ਸਕਦੀ ਆ ਜਿੱਥੇ ਲਿਖਿਆ ਹੋਊਗਾ ਲਿਮਿਟੇ ਦੀ ਵਿਲੋਚਿਤਾ, ਮਤਲਬ ਨਹੀਂ ਜਿਹੜੀ ਸਪੀਡ ਆ ਉਹ ਲਿਮਿਟ ਕਰ ਲਓ। ਫਾਲਸੋ ਠੀਕ ਆ, ਇੱਥੇ ਤੁਹਾਨੂੰ ਕੋਈ ਇਹਦੇ ਨਾਲ ਕੋਈ ਪਨੈਲੋ ਨਹੀਂ ਮਿਲ ਸਕਦੀ ਲਿਮਿਟ ਦੀ, ਕਿਉਂਕਿ ਇੱਥੇ ਤੁਸੀਂ ਆਪਣਾ ਦਿਮਾਗ ਵਰਤ ਕੇ ਆਪ ਲਿਮਿਟ ਸੈੱਟ ਕਰਨੀ ਆ ਠੀਕ ਆ। ਬੰਕੀ ਨਾ ਟੁੱਟਾ ਹੋਇਆ ਠੀਕ ਆ, ਉੱਥੇ ਹੁਣ ਤੁਸੀਂ ਆਪ ਦਿਮਾਗ ਨਾਲ ਸੋਚਣਾ ਕਿ ਇੱਥੇ ਸਾਨੂੰ ਜਿਹੜੀ ਸਪੀਡ ਆ ਖੁਦ ਘੱਟ ਕਰਨੀ ਪੈਣੀ ਆ ਠੀਕ ਆ। ਇਹ ਨਹੀਂ ਆ ਕਿ ਹਰ ਜਗ੍ਹਾ ਹਰ ਮੋੜ 'ਤੇ ਬੋਰਡ ਲੱਗਾ ਹੋਵੇ ਕਿ ਤੁਸੀਂ ਆਪਣੀ ਸਪੀਡ ਸੈੱਟ ਕਰ ਲਓ, ਕੁਛ ਗੱਲਾਂ ਦਿਮਾਗ ਨਾਲ ਵੀ ਸੋਚਣੀਆਂ ਪੈਂਦੀਆਂ ਕਿ ਸੜਕ ਟੁੱਟੀ ਹੋਈ ਆ, ਅਸੀਂ ਉੱਥੇ ਜੇ 50 ਦੀ ਸਪੀਡ 'ਤੇ ਲੰਘ ਜਾਵਾਂਗੇ ਤਾਂ ਡਿੱਗਣ ਦਾ ਵੀ ਖਤਰਾ ਆ ਹੈ ਨਾ, ਇਸ ਲਈ ਤੁਹਾਨੂੰ ਖੁਦ ਉੱਥੇ ਸਪੀਡ ਲਿਮਿਟ ਸੈੱਟ ਕਰਨੀ ਪੈਣੀ ਆ। ਅੱਠਵਾਂ ਦਮੰਦਾ ਦੇਖੋ ਇਲਸੇ ਨਾਲੇ ਰਫੀਗਰਾ ਤੋਂ ਸੇਨਾਲੇ ਦੀ ਇੰਡੀਕਾਸੀਓ ਨੇ। ਕਹਿੰਦੇ ਜਿਹੜਾ ਸੇਨਾਲੇ ਇੰਡੀਕੇਸ਼ਨ ਦਾ ਨੋ ਫਾਲਸੋ, ਇਹ ਇੰਡੀਕੇਸ਼ਨ ਨਹੀਂ ਇਹ ਪੈਰੀ ਕੋਲੋ ਦਾ ਠੀਕ ਆ। ਨੌਵਾਂ ਦਮੰਦਾ ਇਲਸੇ ਨਾਲੇ ਰਫੀਗਰਾ ਤੋਂ ਪੈਨੂੰ ਚਦੀ ਵੀ ਇੱਥੋਂ ਦੀ ਕੌਂਤੀਨਿਊ ਆ ਰੇ ਪ੍ਰੈਕੋਰੇਰੇ ਕੋਲ ਇਸ ਤਰ੍ਹਾਂ ਦਾ। ਕਹਿੰਦੇ ਸੇਨਾਲੇ ਜਿਹੜਾ ਸੂਚਨਾ ਦੇ ਰਿਹਾ ਦੀ ਵੀ ਤੋਂ ਮਨਾਹੀ ਲੱਗੀ ਹੋਈ ਇੱਥੇ ਕੌਂਤੀਨਿਊ ਰ ਕੌਂਟੀਨਿਊ ਮਤਲਬ ਲਗਾਤਾਰ ਜਾਣ ਦੀ ਇਸ ਸੜਕ 'ਤੇ ਮਨਾਹੀ ਲੱਗੀ ਹੋਈ ਆ ਫਾਲਸੋ, ਕਿਉਂਕਿ ਇਹ ਸੜਕ ਟੁੱਟੀ ਤਾਂ ਜ਼ਰੂਰ ਆ ਬਟ ਉੱਥੋਂ ਅਸੀਂ ਲੰਘ ਸਕਦੇ ਹਾਂ, ਸਾਨੂੰ ਕੋਈ ਮਨਾਹੀ ਨਹੀਂ ਹੈਗੀ ਕਿ ਸੜਕ ਟੁੱਟੀ ਆ ਅਤੇ ਤੁਸੀਂ ਸਟੋਪ ਹੋ ਜਾਓ ਜਾਂ ਜਾ ਹੀ ਨਹੀਂ ਸਕਦੇ ਹੈ ਨਾ। ਕਹਿੰਦੇ ਤੁਹਾਨੂੰ ਮਨਾਹੀ ਲੱਗੀ ਹੋਈ ਦਮਾਂਦੇ 'ਚ ਲਿਖਿਆ ਬਟ ਫਾਲਸੋ ਅਸੀਂ ਜਾ ਸਕਦੇ ਹਾਂ ਬਟ ਆਪਣੀ ਜਿਹੜੀ ਸਪੀਡ ਆ ਉਹਨੂੰ ਲਿਮਿਟ 'ਚ ਰੱਖ ਕੇ ਧਿਆਨ ਨਾਲ ਜਾਓ ਅਤੇ ਨਾ ਸੱਜੇ ਪਾਸੇ ਤੁਹਾਨੂੰ ਨਹੀਂ ਜ਼ਿਆਦਾ ਹੋਣਾ ਪੈਣਾ, ਨਹੀਂ ਹੋਣਾ ਚਾਹੀਦਾ। ਦਸਵਾਂ ਦਮਾਂਦਾ ਹਿਲਸੇ ਨਾਲੇ ਰਫੀਗਰਾ ਤੋਂ ਪੈਨੂੰ ਚਸਤਰਾ ਦਾ ਦਿਸ ਸਤਾਤਾ। ਕਹਿੰਦੇ ਜਿਹੜਾ ਸੀ ਨਾਲੇ ਸੂਚਨਾ ਦੇ ਰਿਹਾ ਕਿ ਜਿਹੜੀ ਸੜਕ ਹੈ ਦਿਸ ਸਤਾਤਾ ਮਤਲਬ ਕਿ ਸੜਕ ਟੁੱਟੀ ਹੋਈ ਆ, ਮਤਲਬ ਸੜਕ ਸਹੀ ਨਹੀਂ ਹੈਗੀ ਹੈ ਨਾ। ਹੁਣ ਇੱਥੇ ਤੁਸੀਂ ਦੇਖ ਲਓ ਕਨਫਿਊਜ਼ ਨਹੀਂ ਹੋਣਾ, ਸੜਕ ਨਹੀਂ ਟੁੱਟੀ ਸਿਰਫ ਬਾਂਕੀ ਨਾ ਟੁੱਟਾ ਹੋਇਆ ਆ ਠੀਕ ਆ। ਸੜਕ ਦੀ ਹਾਲਤ ਠੀਕ ਆ ਕਿਉਂਕਿ ਤੁਸੀਂ ਖੱਬਾ ਟਾਇਰ ਦੇਖੋ ਗੱਡੀ ਦਾ ਬਿਲਕੁਲ ਠੀਕ ਪੁਜੀਸ਼ਨ 'ਚ ਆ ਸੜਕ 'ਤੇ ਬਟ ਉਹਦਾ ਸੱਜਾ ਜਿਹੜਾ ਆ ਉਹੀ ਖਰਾਬ ਆ, ਮਤਲਬ ਕਿ ਸੱਜੇ ਵੱਲ ਬੰਕੀ ਨਾ ਆ ਉਹ ਟੁੱਟਾ ਹੋਇਆ ਉਹਦੀ ਹਾਲਤ ਖਰਾਬ ਆ ਨਾ ਕਿ ਸੜਕ ਦੀ ਠੀਕ ਆ। ਕਨਫਿਊਜ਼ ਨਾ ਹੋ ਜਾਓ, ਸੜਕ ਇੱਥੇ ਠੀਕ ਆ ਬੰਕੀਨਾ ਦੀ ਗੱਲ ਹੋ ਰਹੀ ਹੈ ਇੱਥੇ। ਪਹਿਲੇ ਦਮੰਦੇ 'ਚ ਬੰਕੀਨਾ ਲਿਖਿਆ ਨਾ ਟੁੱਟਾ ਹੋਇਆ, ਦੂਸਰੇ 'ਚ ਵੀ ਕਹਿੰਦੇ ਬੰਕੀਨਾ, ਨਹੀਂ ਸਹੀ ਵੀਰੂ ਆ ਗਿਆ ਹੈ ਨਾ ਬੰਕੀਨਾ ਪੈਰੀਕਲੂਜ਼ ਆਇਆ ਇਹ ਨਾ ਕਿ ਸੜਕ ਆ, ਪੂਰੀ ਪੂਰੀ ਸੜਕ ਬਿਲਕੁਲ ਠੀਕ ਆ। ਗਿਆਰਵਾਂ ਦਮੰਦਾ ਇਲਸੇ ਨਾਲੇ ਰਫੀਗਰਾ ਤੋਂ ਪੈਨੂੰ ਜਾਂ ਪ੍ਰਸੰਸਾ ਦੀ ਪੀਐਤਰੀਸਕੋ ਸੂਲੇ ਭਾਵੀ ਮੈਂਤਾਸੀਓ ਨੇ। ਕਹਿੰਦੇ ਕਿ ਜਿਹੜਾ ਸੀ ਨਾਲੇ ਸੂਚਨਾ ਦੇ ਰਿਹਾ ਪ੍ਰਸੰਸਾ ਇੱਥੇ ਮੌਜੂਦ ਹੋਣ, ਪੀਐਤਰੀਸਕੋ ਹੁੰਦਾ ਕਿ ਜਿਹੜੇ ਕਹਿ ਲਓ ਛੋਟੇ ਛੋਟੇ ਪੱਥਰ ਜਾਂ ਬਜਰੀਆਂ ਵਗੈਰਾ ਨਾ ਭਾਵੀ ਮੈਂਤਾਸੀਓ ਨੇ, ਤੁਹਾਨੂੰ ਭਾਵੀ ਮੈਂਤਸੀਓ ਨੇ ਫਰਸ਼ ਜ਼ਮੀਨ 'ਤੇ ਤੁਹਾਨੂੰ ਉੱਥੇ ਪੱਥਰ ਵਗੈਰਾ ਜਾਂ ਛੋਟੇ ਛੋਟੇ ਬਜਰੀ ਜਾਂ ਉਹ ਤੁਹਾਨੂੰ ਮਿਲ ਸਕਦੇ ਆ ਫਾਲਸੋ ਠੀਕ ਆ। ਕਿਉਂਕਿ ਫੋਟੋ ਵਿੱਚ ਦੇਖਣ ਨੂੰ ਇੱਦਾਂ ਲੱਗਦਾ ਕਿ ਇੱਥੇ ਸ਼ਾਇਦ ਛੋਟੇ ਛੋਟੇ ਪੱਥਰ ਕੰਕਰ ਜੀ ਹੋਣ ਬਟ ਨਹੀਂ, ਇੱਥੇ ਕੋਈ ਪੱਥਰ ਪੁੱਥਰ ਕੋਈ ਨਿੱਕੀ ਨਿੱਕੀ ਬਜਰੀ ਕੁਛ ਨਹੀਂ ਹੈਗਾ, ਸਿਰਫ ਇੱਕ ਸੜਕ ਟੁੱਟੀ ਹੋਈ ਸੋਰੀ ਬੰਕੀਨਾ ਟੁੱਟਾ ਹੋਇਆ ਠੀਕ ਹੈ। ਇੱਥੇ ਬੰਕੀਨਾ ਦੀ ਹਾਲਤ ਠੀਕ ਨਹੀਂ ਹੈਗੀ।
बारवन मंदा देखो इल्सी नाली रफिगुरा तो पैनू जा पेरिकुलो दी अलग मेन तो दले करी जाता किंदे की जेड़ा से नाली सोचना दे रहे कि खतरा हो सकता अलग मेन तो दल करी जाता ते कह लो कि कोई पानी दा कोई बाढ़ वगैरह दा कोई ऐसा खतरा हो सकता है फालसो ठीक है वो खतरा हुंदा या जे कोई डिशेजा वाली सड़क होवे आपां नीचे नूं उतरदे पए हां जां पूरी सड़क टुटी हुई है ना उत्थे खतरा हो सकदा बट ये तां सिर्फ एक छोटा जिहा सड़क दे साइड दा जो हिस्सा हुंदा ना वो थोड़ा खराब आ उहदे नाल कुछ इदां दा कोई खतरा नहीं हैगा पूरी सड़क नूं ठीक है तेरवन मंदा इल से नाले रफिगुरा तो पैनू चा लुस पुक सुन मोलो कहिंदे कि इसे नाले सूचना दे रहे कि इस पुक खुला होया मूँह मोलो नहर वगैरह का कोई कहिंदे मूँह खुला होया फाल सो ठीक है सिर्फ तुम याद रखना कि बंगीना है कि सड़क के साइड से एक छोटा जहा बंगीना आ वो थोड़ा खराब है भी हाल ठीक नहीं हैगी बस था उ थोड़ा खतरा हो सकता ठीक है तो सानू ज़्यादा सज्जे वाल नहीं रहना जाना चाहिए वो गड्डी डिग भी सकती है ठीक है उस साइड वाल बस ये इन्ना ही आ तो बाकी आप फिर नैक्सट वीडियो करांगे नैक्सट वाले चैप्टर तो चलो ठीक है हुण आवला चैप्टर क्विज भी हो गया 103 तक हो गया अपने तो प्लीज़ जाते जाते वीडियो लाइक कर दियो शेयर कर दियो तो कॉमेंट भी कर दिया करो तो चलो ठीक है हुण सत श्री अकाल सारिआं नूं प्लीज़ मैं तुहानूं कहना सी ये चैप्टर चलो थोड़े क दिनों तक कंप्लीट हो जाना दूसरा चैप्टर भी है ना दूसरा चैप्टर जो कंप्लीट हो गया प्लीज़ इनू ध्यान ना ले दी वीरो फालसो करके एग्जामे दियो क्योंकि दूसरा चैप्टर तीसरा चैप्टर एंड चौथा चैप्टर ये जड़ियाँ पिक्स आलमोस्ट 60-70-50-60% जो पिक दूसरे विचो तीसरे च भी तुहानू मिलणगे जो तीसरे च चौथे चैप्टर च भी तुहानू मिलणगे ठीक है तो ये कन्फ्यूज ना हो तिने चैप्टर पिक तुहानू सेम मिल सकती हैं बहुत देखने ठीक है बट उन्होंने जोड़ा कह लो एक मीनिंग हों पूरा बदल जाता है दूसरा चैप्टर पेरीकुलो वाला आ तीसरा चैप्टर आ जाना दिवेतो वाला उत्थे पूरा टोटली डिफरेंट हो जाना उत्थे सानू उस चीज़ की मनाही लगी हुई है ना चौथा चैप्टर आ जाना ओबलीगो वाला उही चीज़ साढ़े उत्ते लागू हो जाती कि वो करनी ही करनी है असी है ना इसलिए ये जो तिने चैप्टर आ इन्हों ध्यान करो ठीक है तिने चैप्टर ज कन्फ्यूज ना हो और इन तिना चैप्टर तू दमांडे आने ही आने आ दूसरा तीसरा चौथा चैप्टर ठीक है ये तिने चैप्टर चो दमांडे आने ही आने तू एक एक आन दो दो आने ही आने ठीक है ये तिने चैप्टर चो इसलिए इन्हों ध्यान ना करो तो चलो ठीक है हुण सत श्री अकाल सारिआं नूं ते नैक्सट वीडियो आप फिर अपलोड करांगे